ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਨ੍ਹਾਂ ਲੋਕਾਂ ਨੂੰ ਅਕਸਰ ਨਜ਼ਲੇ ਜ਼ੁਕਾਮ ਦੀ ਸ਼ਿਕਾਇਤ ਰਹਿੰਦੀ ਹੈ ਉਹ ਲੋਕ ਘਰ ਵਿੱਚ ਹੀ ਇੱਕ ਕਾਹਵਾ ਬਣਾਓ ਤੇ ਇਸ ਵਿੱਚ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਅਦਰਕ ਤੇ ਲਸਣ ਦੇਸੀ ਹੀ ਲੈਣੇ ਨੇ, ਕਿਉਂਕਿ ਚਾਈਨੀਜ਼ ਅਦਰਕ ਲਸਣ ਦੇ ਨਾਲ ਗਲਾ ਅਕਸਰ ਖਰਾਬ ਹੋ ਜਾਂਦਾ ਹੈ। ਤੇ ਜੇਕਰ ਬਹੁਤ ਕੋਸ਼ਿਸ਼ ਦੇ ਬਾਵਜੂਦ ਵੀ ਦੇਸੀ ਅਦਰਕ ਤੇ ਦੇਸੀ ਲਸਣ ਨਾ ਮਿਲੇ ਤੇ ਚਾਈਨੀਜ਼ ਅਦਰਕ ਲਸਣ ਨੂੰ ਹੀ 2 ਤੋਂ 3 ਦਿਨ ਧੁੱਪ ਵਿੱਚ ਰੱਖ ਕੇ ਖੁਸ਼ਕ ਕਰ ਲਵੋ। ਇਸ ਦੇ ਨਾਲ ਇਸ ਦੇ ਕੈਮੀਕਲ ਉੱਡ ਜਾਣਗੇ, ਸਾਰੇ ਤਾਂ ਨਹੀਂ ਉੱਡਣਗੇ ਪਰ ਫਿਰ ਵੀ ਬਹੁਤ ਵਧੀਆ ਅਸਰ ਕਰੇਗਾ। ਤੇ ਹੁਣ ਆਪਾਂ ਇਸ ਵਿੱਚ 1 ਇੰਚ ਦਾ ਟੁਕੜਾ ਅਦਰਕ ਦਾ, ਲਸਣ ਦੀਆਂ ਤੁਰੀਆਂ ਵੱਡੀਆਂ ਨੇ ਤਾਂ 2, ਛੋਟੀਆਂ ਨੇ ਤਾਂ 3 ਤੇ 3 ਇੰਚ ਦੀਆਂ 2 ਡੰਡੀਆਂ ਦਾਲਚੀਨੀ ਦੀਆਂ, 1 ਚਮਚ ਸੌਂਫ, 1 ਸਬਜ਼ ਇਲਾਇਚੀ ਤੇ 2 ਇੰਚ ਦੀ 1 ਡੰਡੀ ਮਲੱਠੀ ਦੀ 2 ਕੱਪ ਪਾਣੀ ਵਿੱਚ ਪਾ ਕੇ ਇੰਨਾ ਉਬਾਲੋ ਕਿ ਪਾਣੀ 1 ਕੱਪ ਰਹਿ ਜਾਵੇ ਤੇ ਇਸ ਵਿੱਚ ਗੁੜ ਜਾਂ ਸ਼ਹਿਦ ਮਿਲਾ ਕੇ ਇਸ ਕਾਹਵੇ ਦੀ ਸਵੇਰੇ ਦੁਪਹਿਰੇ ਸ਼ਾਮ ਵਰਤੋਂ ਕਰੋ, ਲਾਜਵਾਬ ਅਸਰ ਹੋਵੇਗਾ। ਤੇ ਪੇਜ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜ਼ਰੂਰਤਮੰਦ ਲੋਕਾਂ ਨੂੰ ਇਸ ਦਾ ਲਾਭ ਮਿਲ ਸਕੇ।